ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਹਾਂ। ਇਹ ਤੁਸੀਂ ਆਪਣੀ ਕੋਟੀ ਤੇ ਜੈਕਟ ਤੇ ਜੈਂਟਸ ਸਵੈਟਰ ਤੇ ਡਿਜ਼ਾਈਨ ਜਿਹੜਾ ਪਾ ਸਕਦੇ ਹੋ। ਇਹ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਡਿਜ਼ਾਈਨ ਹੈ ਬਣਦਾ ਹੈ। ਇੰਨਾ ਡਿਜ਼ਾਈਨ ਜਿਹੜਾ ਆਪਣਾ ਹੈਗਾ ਹੈ 12 ਫੰਦਿਆਂ ਦਾ ਡਿਜ਼ਾਈਨ ਹੈ। ਜਦੋਂ ਵੀ ਤੁਸੀਂ ਸਿਲਾਈ ਦੇ ਫੰਦੇ ਪਾਉਣੇ ਆ 12 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਉਣੇ ਪਲੱਸ 5 ਫੰਦੇ ਆਪਾਂ ਵੱਧ ਪਾਵਾਂਗੇ ਤਾਂ ਕਿ ਆਪਣਾ ਦੋਨਾਂ ਸਾਈਡਾਂ ਤੋਂ ਫਿਰ ਜਿਹੜਾ ਡਿਜ਼ਾਈਨ ਹੈ ਬਰਾਬਰ ਤੇ ਆਵੇ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਵਾਂਗੇ। ਬੈਕ ਸਾਈਡ ਤੋਂ ਇਸ ਤਰ੍ਹਾਂ ਪਲੇਨ ਬਣਿਆ ਵਾ। ਇਹ ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ। ਆ ਮੈਂ 17 ਫੰਦੇ ਪਾਏ ਆ ਸਿਲਾਈ ਤੇ 2 ਸਿਲਾਈਆਂ ਜਿਹੜੀਆਂ ਵਾ ਉਹ ਮੈਂ ਪਲੇਨ ਬਣਾਈਆਂ। ਹੁਣ ਪਹਿਲਾ ਫੰਦਾ ਉਲਟਾ ਧਾਗਾ ਪਿੱਛੇ ਕਰਕੇ, ਵੈਸੇ ਤੇ ਆਪਾਂ ਸਿੱਧਾ ਫੰਦਾ ਇਸ ਤਰ੍ਹਾਂ ਆਉਂਦੇ ਆ ਪਰ ਇਹਨੂੰ ਆਪਾਂ ਇੰਜ ਪਿੱਛੋਂ ਦੀ ਲੈ ਕੇ ਇਹ ਵਾਲ ਉੱਤੋਂ ਦੀ ਇੰਜ ਪਾ ਕੇ ਆਉਣਾਂਗੇ ਇੰਜ। ਫਿਰ ਇੱਕ ਫੰਦਾ ਉਲਟਾ, ਫਿਰ ਸਿੱਧਾ ਫੰਦਾ ਇਸ ਤਰੀਕੇ ਆਉਣਾਂਗੇ ਇੰਜ। ਇਹ ਵੀ ਮੈਂ ਤੁਹਾਨੂੰ ਦਿਖਾ ਦਾਂ। ਆ ਵੇਖੋ ਆ ਜਿਹੜੀ ਆਪਣੀ ਆ ਚੇਨ ਜੀ ਬਣਦੀ ਜਾਈ ਪਈ ਹੈ ਸੰਗਲੀ ਜੀ, ਇਸ ਤਰੀਕੇ ਨਾਲ ਬਣਨੀ ਆ। ਅੱਗੇ ਹੁਣ ਆਪਣੇ 9 ਫੰਦਿਆਂ ਦਾ ਜਿਹੜਾ ਡਿਜ਼ਾਈਨ ਬਣੂਗਾ ਉਹਦੇ ਵਿੱਚ ਪਹਿਲਾ ਫੰਦਾ ਉਲਟਾ, 3 ਫੰਦੇ ਸਿੱਧੇ, ਬਾਕੀ 5 ਫੰਦੇ ਉਲਟੇ। 1 2 3 4 5। ਹੁਣ ਆ ਫਿਰ ਆਪਣਾ ਉਹੀ ਵੱਟ ਵਾਲਾ ਡਿਜ਼ਾਈਨ ਬਣੂਗਾ। ਸਿੱਧਾ ਫੰਦਾ, ਇੱਕ ਫੰਦਾ ਉਲਟਾ, ਆ ਫੰਦਾ ਫਿਰ ਸਿੱਧਾ, ਆ ਫੰਦਾ ਉਲਟਾ। ਉਲਟੀ ਸਿਲਾਈ ਜਿਹੜੀ ਆਪਾਂ ਪੂਰੇ ਡਿਜ਼ਾਈਨ ਦੇ ਵਿੱਚ ਉਲਟੇ ਫੰਦੇ ਉਲਟੇ, ਸਿੱਧੇ ਫੰਦੇ ਸਿੱਧੇ ਬਣਾਵਾਂਗੇ। ਆ ਵੇਖੋ ਪੂਰੇ ਡਿਜ਼ਾਈਨ ਦੇ ਵਿੱਚ ਆਪਣੀ ਇਹ ਉਲਟੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਹੀ ਬਣੂਗੀ। ਆ ਵੇਖੋ ਆ ਜਿਹੜੇ ਉਲਟੇ ਫੰਦੇ ਇਹਨਾਂ ਨੂੰ ਆਪਾਂ ਇਧਰੋਂ ਇਹ ਸਿੱਧੇ ਹੋ ਗਏ। ਇਸ ਤਰੀਕੇ ਮੈਂ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਦੀ ਹਾਂ। ਹੁਣ ਆਪਣੀ ਜਿਹੜੀ ਫਿਰ ਸਿੱਧੀ ਸਿਲਾਈ ਤੇ ਆਪਾਂ ਆ ਗਏ। ਪਹਿਲਾ ਫੰਦਾ ਉਲਟਾ, ਸਿੱਧਾ ਫੰਦਾ ਆਪਾਂ ਇਸ ਤਰ੍ਹਾਂ ਉੱਤੋਂ ਦੀ ਘੁਮਾ ਕੇ ਵੱਲ ਪਾਵਾਂਗੇ। ਫਿਰ ਇੱਕ ਫੰਦਾ ਉਲਟਾ, ਫਿਰ ਸਿੱਧਾ ਫੰਦਾ ਆਪਾਂ ਇਸ ਤਰ੍ਹਾਂ ਉੱਤੋਂ ਦੀ ਵੱਲ ਘੁਮਾ ਕੇ ਪਾਵਾਂਗੇ। ਅੱਗੇ ਇੱਥੇ ਆਪਾਂ ਇੱਕ ਫੰਦਾ ਉਲਟਾ ਪਾਇਆ ਸੀ, 3 ਫੰਦੇ ਸਿੱਧੇ ਪਾਏ ਸੀ। ਹੁਣ ਸਿੱਧਿਆਂ ਨਾਲ ਦਾ ਜਿਹੜਾ ਉਹ ਵੀ ਇੱਕ ਫੰਦਾ ਆਪਾਂ ਉਲਟਾ ਕਰ ਲਾਂਗੇ। ਆ ਜਿਹੜੇ 2 ਫੰਦੇ ਇਹ 2 ਫੰਦਿਆਂ ਦਾ ਆਪਾਂ ਇਸ ਤਰ੍ਹਾਂ ਫੰਦਾ ਉਲਟਾ ਕੇ 2 ਦਾ 1 ਕਰ ਲਾਂਗੇ। ਅੱਗੇ ਧਾਗਾ ਕਰਕੇ ਇਹ ਫੰਦੇ ਨੂੰ ਆਪਾਂ ਸਿੱਧਾ ਉਣ ਲਾਂਗੇ ਕਿ ਜਿਹੜਾ ਆਪਾਂ ਇੱਥੇ ਫੰਦਾ ਘਟਾਇਆ ਉਹ ਵੱਲ ਪਾ ਕੇ ਫੰਦਾ ਆਪਣਾ ਵੱਧ ਗਿਆ। ਹੁਣ ਇੱਥੇ ਆਪਣੇ ਕੋਲ 4 ਫੰਦੇ ਸਿੱਧੇ ਉਲਟੇ ਰਹਿ ਗਏ। 2 3 4। ਉਲਟੀ ਸਿਲਾਈ ਫਿਰ ਮੈਂ ਉਲਟੇ ਫੰਦੇ ਉਲਟੇ, ਸਿੱਧੇ ਫੰਦੇ ਸਿੱਧੇ ਬਣਾਉਂਗੀ। ਹੁਣ ਫਿਰ ਆਪਾਂ ਸਿੱਧੀ ਸਿਲਾਈ ਤੇ ਆ ਗਏ। ਪਹਿਲਾ ਫੰਦਾ ਉਲਟਾ, ਸਿੱਧਾ ਫੰਦਾ ਇਸ ਤਰ੍ਹਾਂ ਆਪਾਂ ਵੱਲ ਪਾ ਕੇ ਉਣਾਂਗੇ। ਫਿਰ ਇੱਕ ਫੰਦਾ ਉਲਟਾ, ਫਿਰ ਸਿੱਧਾ ਵੱਲ ਪਾ ਕੇ ਉਣਿਆ। ਇਹ ਵੇਖੋ ਆਪਣੀ ਗੁੱਤ ਜੀ ਜਿਹੜੀ ਬਣਦੀ ਜਾਂਦੀ ਹੈ। ਅੱਗੇ ਧਾਗਾ ਕਰਕੇ 2 ਫੰਦੇ ਉਲਟੇ। ਹੁਣ ਆ 3 ਫੰਦੇ ਆਪਣੇ ਸਿੱਧੇ ਆ ਗਏ। ਇੱਕ ਜਾਲੀ ਵਾਲਾ ਫੰਦਾ ਤੇ ਇੱਕ ਇਹਦੇ ਨਾਲ ਦਾ ਫੰਦਾ। 4 ਫੰਦੇ ਉਲਟੇ। ਹੁਣ ਫਿਰ ਆਪਣੀ ਸਿੱਧੀ ਸਿਲਾਈ। ਪਹਿਲਾ ਫੰਦਾ ਉਲਟਾ, ਦੂਜਾ ਫੰਦਾ ਸਿੱਧਾ, ਫਿਰ ਇੱਕ ਫੰਦਾ ਉਲਟਾ, ਇੱਕ ਫੰਦਾ ਸਿੱਧਾ।
अगे 2 फंदे आ अपने कोल उल्टे ही। हुण आपां 3 फंदे आ सीधे जिहड़े 3 आ उन्हां चों एक फंदा फिर आपां इधर उल्टा कर लेना। आ 2 फंदियां दा एक फंदा कर लांगे। अगे धागा पा के आपां इधरों एक फंदा नाल रला लांगे। आ अपनी ऐ नूं टेढ़ी टेढ़ी डब्बी जाई जानी। इत्थे हुण अपने कोल 3 फंदे रह गए। अगे फिर सीधी सिलाई अपनी आ गई। पहला फंदा उल्टा, एक फंदा सीधा, एक फंदा उल्टा, एक फंदा सीधा। आ वेखो अपनी कितनी सोहनी वट जी बनती जाती है। अगे 3 फंदे उल्टे, 3 फंदे सीधे, अगले 3 फंदे फिर उल्टे। इधरों अपने फंदे घटते जाते, इधर अपने फंदे वधदे जाते हैं। हुण अपनी अगली सीधी सिलाई। फिर पहला फंदा उल्टा, दूजा फंदा सीधा, आ फंदा फिर उल्टा, आ फंदा फिर सीधा। हुण 1 2 3 अपने 4 फंदे उल्टे हो गए। आ 2 फंदियां दा एक फंदा जाली पा के फंदा नाल रला लिया आपां। इत्थे हुण अपने कोल 2 फंदे उल्टे रह गए। फिर आप सीधी सिलाई ते आ गए। पहला फंदा उल्टा, दूजा फंदा सीधा, तीजा फंदा फिर उल्टा, एक फंदा फिर सीधा। 1 2 3 4 फंदे उल्टे, 3 फंदे सीधे, दो फंदे उल्टे, फिर हुण एक सीधा, एक उल्टा, एक सीधा, एक उल्टा। हुण डिजाइन दी अपनी आखिरी डब्बी आ गई। एक 2 3 4 इत्थे हुण अपने कोल 5 फंदे उल्टे हो गए। आ 2 फंदियां दा एक फंदा। देखो हुण इधर अपने कोल 5 आ गए, इत्थे अपने कोल एक फंदा उल्टा आ गया। हुण डिजाइन दी अपनी लास्ट सिलाई आ गई। पांच फंदे उल्टे, तीन फंदे सीधे, फिर एक फंदा उल्टा। उल्टी सिलाई आप फिर उस तरीके बनावांगे, सीधे फंदे सीधे, उल्टे फंदे उल्टे। आ देखो इस तरीके अपना जिहड़ा डिजाइन बन के तैयार हो गया। हुण अगली सिलाई तो अपना फिर इत्थों डिजाइन जिहड़ा शुरू हो जाना। पहला फंदा उल्टा, तीन फंदे सीधे, जिवें आपां थल्लेओं शुरू कीता।
ਆ ਵੇਖੋ ਇਸੇ ਤਰੀਕੇ ਡਿਜ਼ਾਈਨ ਨੂੰ ਅੱਗੇ ਅੱਗੇ ਦਰਾਉਂਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ ਤਾਂ ਕਿ ਮੈਂ ਇਸ ਤਰ੍ਹਾਂ ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਦਿਖਾਉਂਦੀ ਰਵਾਂ।